ਅਸੀਂ ਇਹਨਾਂ ਦਾ ਪੁਰਾਣਾ ਘਰ ਦੇਖ ਲਾਂਗੇ। ਇਹੀ ਆ ਸਾਡਾ ਵਧੀਆ ਕੁਲਚਾ। ਓਕੇ 5 ਪਾਣੀ ਗੋਲਗੱਪੇ $50 ਦਾ ਨਾਈਟ ਸੂਟ। ਓ ਵਾਓ ਗੁੱਡ ਮਾਰਨਿੰਗ। ਅੱਜ ਮੈਂ ਗਰਮ ਸੂਟ ਪਾ ਕੇ ਸੁੱਤੀ ਸੀ ਕਿਉਂਕਿ ਬਹੁਤ ਠੰਡ ਲੱਗੀ ਮੈਨੂੰ ਰਾਤੀ ਤੇ ਹੁਣ ਮੈਂ ਬੁਖਾਰ ਚੈੱਕ ਕਰਨ ਲੱਗੀ ਹਾਂ। ਸੋ ਸਾਡਾ ਦਿਨ ਸ਼ੁਰੂ ਹੋਣ ਗਿਆ ਬੁਖਾਰ ਚੈੱਕ ਕਰਨ ਤੋਂ। ਪਰ ਅੱਜ ਅਸੀਂ ਅੰਮ੍ਰਿਤਸਰ ਚੱਲੇ ਹਾਂ ਕਿਉਂਕਿ ਕੱਲ੍ਹ ਸਾਡੇ ਕੋਲ ਅੰਮ੍ਰਿਤਸਰ ਜਾਇਆ ਨਹੀਂ ਗਿਆ ਤੇ ਮੈਨੂੰ ਬਹੁਤ ਫੀਵਰਿਸ਼ ਮਹਿਸੂਸ ਹੋ ਰਿਹਾ ਹੈ। ਮੈਂ ਆਪਣਾ ਬੁਖਾਰ ਚੈੱਕ ਕੀਤਾ ਤੇ ਬੁਖਾਰ ਹੈ ਨਹੀਂਗਾ, ਜਿਹਦੀ ਸੈਂਸ ਨਹੀਂ ਪਾਉਂਦੀ ਬਿਕਾਜ਼ ਮੈਨੂੰ ਬਹੁਤ ਬੁਖਾਰ ਵਾਲੀ ਫੀਲਿੰਗ ਹੁੰਦੀ ਹੈ। ਸੋ ਹੁਣ ਆਪਾਂ ਚਾਹ ਗਰਮ ਕਰਨ ਦੇ ਹਾਂ ਕਿ ਸਾਰਿਆਂ ਨੇ ਆਡੀ ਪੀ ਲਈ ਆ, ਸਾਰਿਆਂ ਨੇ ਆਡੀ ਸਾਰਾ ਕੁਛ ਕਰ ਲਿਆ। ਅੱਜ ਮੈਂ ਲੇਟ ਉੱਠੀ ਸੀਗੀ ਸੋ ਆਹ ਪਾਰਟ ਲਾ ਕੇ ਆਪਾਂ ਚਾਹ ਪੀ ਲੈਣੀ। ਅਸੀਂ ਇਹਨਾਂ ਦਾ ਪੁਰਾਣਾ ਘਰ ਦੇਖ ਲਾਂਗੇ ਜਿੱਥੇ ਐਕਚੁਅਲੀ ਰਹੇ ਸੀਗੇ। ਆਡਾ ਬੂਆ ਇਹ ਬੀਬੀ ਦੇ ਦਾਜ ਦਾ ਬੈੱਡ ਆ। ਕੋਠੀਆਂ ਤਿੰਨ ਕੋਠੀਆਂ ਹੁੰਦੀਆਂ ਨੇ, ਦੋ ਢਾਤੀਆਂ ਆਪਾਂ ਪਹਿਲਾਂ ਰਾਡਾ ਹੀ ਤਾਂ ਹੁੰਦਾ ਤੇ ਫਿਰ ਉਹ ਨੇ ਵਧੀਆ ਕੋਈ ਵਿੱਚ ਸੁੱਟੀ ਜਾਂਦੀ ਵਿੱਚ ਪੱਕੀ ਹੈ ਨਾ ਕੱਚੀ ਕੋਠੀ ਆ। ਹੁਣ ਥੋੜਾ ਰੰਗ ਰਾਦਾ ਕੋਠੀ ਕੀ ਮਤਲਬ ਆ? ਕੋਠੀ ਵਿੱਚ ਦਾਣੇ ਇੱਥੇ ਦਾਣੇ ਪਾਈਦੇ ਹੁੰਦੇ ਕੈਪਟਿਵ ਫੂਡ ਗ੍ਰੇਨਸ ਨਾਲ ਦਾਣੇ ਦੇ ਦੋ। ਕਦੇ ਜੀ ਕਿਵੇਂ ਨਿਕਲਦੇ ਹੁੰਦੇ ਨੇ ਭੂਲ ਨਿਕਲਦੇ ਨਹੀਂ। ਹਾਂ ਨਹੀਂ ਸੁਪਰ ਸੰਗ ਮੈਂ ਤੇ ਡੈਡੀ ਪਸੰਦ ਆਉਂਦੇ। ਹਾਂਜੀ ਆ ਦੇ ਲਓ ਬਰਾਈ ਦੀ ਬੈੱਡ ਹੋ ਮੇਰੀ। ਆ ਮੰਮੀ ਦੇ ਦਾਜ ਦਾ ਬੈੱਡ। ਮੰਮੀ ਨੇ ਇੱਥੇ ਕਿਉਂ ਰੱਖਿਆ? ਹੁਣ ਚੱਲਦੇ ਨਹੀਂ ਨਾ ਹਨਾ। ਦੁੱਧ ਕਰਾਂ ਮੈਂ ਕਰ ਮਾਰ ਨਹੀਂ ਮੈਂ ਨਾ ਕੰਮ ਵਾਲੀ ਕੋਈ ਨਹੀਂ ਮਿਲੀ ਤਾਂ ਮੇਰੇ ਭਾਂਡੇ ਧੋਂਦੇ ਬੜਾ ਬੰਦਾ ਉਹ ਪਾਪਾ ਦੀ ਪੈਟ ਪਾਪਾ ਦੀ ਪੈਟ ਇੱਥੇ ਡਿੱਪਲ ਵਾਟਰ ਦੀ ਕੁੜੀਆਂ ਨਹੀਂ ਕਰਨਾ, ਇੰਦਰ ਨੂੰ ਲੈ ਕੇ ਬੈਠਣਾ, ਇਹਨੂੰ ਵਾੜ ਦੇਣਾ ਹੈ ਆਉਂਦੇ ਨੇ ਉੱਪਰ ਦੇਖ ਲੈ। ਆਇਓ ਇਹ ਉਧਰ ਹੀ ਇਹਦੇ ਵਿੱਚ ਅਮਤਾ ਉੱਪਰ ਬਹੁਤ ਸਾਰਾ ਸਮਾਨ ਰੱਖਣੀਗਾ। ਉਹ ਚਲੋ ਜਣਾ ਪਲੋ ਨੂੰ ਮਿਲੀ ਚੱਲੀ ਇਹਦੇ ਚ ਨਹੀਂ ਉਹ ਉੱਤੇ ਕਰ ਜਾਣਾ ਬੈਠ ਤੇ ਪੈਰ ਰੱਖੇ ਉਹਦੇ ਵਿੱਚ ਲੋਕ ਜਾਂਦੇ ਨੇ। ਭਾਂਡੇ ਬੜੇ ਰੱਖਣੇ ਨੇ ਇਹਦੇ ਤੇ ਯਾਰ ਮਾਰੀ ਬਣਾ ਲਈ ਸੀ ਨਾਲ ਸਮਾਨ ਰੱਖਣਾ। ਇਹ ਬੈੱਡ ਚੇਂਜ ਕੀਤਾ? ਨਹੀਂ ਨਾ ਇਹ ਚੀਜ਼ ਆਪਣਾ ਸਿੰਗਲ ਬੈੱਡ ਹੁੰਦਾ ਹੈ ਇੱਧਰ। ਗੱਡੀ ਨਹੀਂ ਨਾ ਮੈਮੋਰੀਜ਼ ਹੀ ਸਾਡੇ ਸਟicker ਇਹਨਾਂ ਨੇ ਲਾਏ ਸੀ। ਮੈਂ ਕਮੀ ਜਿਵੇਂ ਬੜੇ ਪੁਰਾਣੇ ਜ਼ਮਾਨੇ ਦੀ ਗੱਲ ਕਰਨੀ ਹੁੰਦੀ ਬਟ ਦਿਸ ਇਜ਼ ਪ੍ਰੀਟੀ ਪੁਰਾਣਾ ਜ਼ਮਾਨਾ ਹੈ ਨਾ। ਯਾ ਉਹ ਕਿਦਾਂ ਆ ਸਟicker ਪਹਿਲਾਂ ਮਿਲਦੇ ਹੁੰਦੇ ਸੀ, ਟੌਫੀਆਂ ਤੇ ਮਿਲਦੇ ਹੁੰਦੇ ਗਏ ਲਾ ਕੇ ਥੁੱਕ ਲਾ ਕੇ ਹਾਂ ਆ ਮੋਟਾ ਪੂਰਾ ਸੱਜਿਆ ਹੁੰਦਾ ਹੈਗਾ ਆ ਪੂਰਾ ਐਂਡ ਤੱਕ। ਇਹ ਡਾਤਾ ਨਹੀਂ ਆ ਖਾਲੀ ਆ ਨਹੀਂ ਹੁੰਦੀ ਸੀਗੀ ਸੋ ਆਪਾਂ ਗੁੱਡੇ ਰੋਣੇ ਉੱਥੇ ਭੱਜੀ ਫਿਰਨਾ। ਸਾਬੀ ਨੇ ਇਹ ਉਦਾਂ ਹੀ ਇੱਥੇ ਕੀ ਹੁੰਦਾ? ਇੱਥੇ ਸੌਂਦੇ ਹੁੰਦੇ ਆਪਾਂ। ਅੱਛਾ ਇੱਥੇ ਹੀ ਸਾਨੂੰ ਇੱਥੇ ਪੇਂਟ ਮੋਡ ਕੀਤਾ ਬਾਕੀ ਤਾਂ ਸੇਮ ਹੀ ਹੈ। ਹਾਂ ਬਾਕੀ ਅੰਗੀਠੀ ਹੈ ਇੱਥੇ। ਅੰਗੀਠੀ ਪਹਿਲਾਂ ਸੀਗੀ। ਹਾਂ ਅੰਗੀਠੀ ਪਹਿਲਾਂ ਸ਼ੋਕੇਸ ਪਹਿਲਾਂ ਬਣਾਈ ਸੀ। ਹਾਂ ਉਹ ਵੀ ਪਹਿਲਾਂ ਆਹ ਮਾਰੀ ਬਾਸ ਬਣਾਈ ਸੀ ਤੇ ਆਪ ਬਣਾਈ ਸੀ। ਨਾਈਸ। ਇਹ ਗਾਇਜ਼ ਕਿੰਨੇ ਦਿਨਾਂ ਦੇ ਕਰਨ ਦੇ ਆਪਾਂ ਕੁਲਚਾ ਲੈਣ ਜਾਣਾ ਮੈਨੂੰ ਲੱਗਾ ਕੁਲਚਾ ਲੈਣ ਪਤਾ ਨਹੀਂ ਕਿਹੜੀ ਚੀਜ਼ ਹੋਗੀ। ਆ ਦੇ ਲੋ ਕੁਲਚਾ ਲੈਣ ਦੇਖ ਇਹੀ ਆ ਸਾਡਾ ਵਧੀਆ ਕੁਲਚਾ। ਮੈਨੂੰ ਬਸ ਲੱਗਿਆ ਵੱਡੀ ਸਾਰੀ ਲੈਂਡ ਟਾਈਪ ਜਗ੍ਹਾ ਹੋਊਗੀ ਬਹੁਤ ਸੋਹਣੀ। ਕੁਝ ਬੜਾ ਵਧੀਆ ਲੱਗਾ ਹੈਗਾ। ਹੁਣ ਅਸੀਂ ਖਾ ਲਗੇ ਆ ਪੰਜ ਪਾਣੀ ਵਾਲਾ ਗੋਲ ਗੱਪੇ। I'm so excited। ਢਿੱਡ ਦਾ ਬਸ ਸਵੇਰੇ ਪਤਾ ਲੱਗੂਗਾ ਪਰ ਅੱਜ ਬਸ ਆਪਾਂ ਖਾਣਾ ਹੈ। ਪਰ ਆਪਾਂ ਥੋੜਾ ਥੋੜਾ ਖਾਣੇ। ਇੱਕ ਕੁਲਚਾ ਖਾਧਾ ਹੀ ਤੇ ਹੁਣ ਆਪਾਂ ਦੋ ਤਿੰਨ ਗੋਲ ਗੱਪੇ ਖਾਣੇ ਬਸ। ਤੇ ਓਕੇ 5 ਪਾਣੀ ਗੋਲ ਗੱਪੇ। Yeah. ਨਹੀਂ ਆਈ ਲੱਗੀ That was not good. ਜਿਹੜੀਆਂ ਲੱਗ ਰਹੀ ਆ ਇਹ ਸਵਾਦ ਨਹੀਂ ਸੀਗਾ ਬਿਲਕੁਲ ਵੀ। ਓਏ ਕੋ ਆ ਨਾ ਦੂਜਾ You guys ਅੱਜ ਬਾਅਦ ਸਵਾਦ ਚੀਜ਼ਾਂ ਖਾਣੀਆਂ ਹੈਗੀਆਂ। ਖਾ ਕੇ ਪਾ ਲੈਂਦਾ ਕੀ ਸਵਾਦ ਉੱਤੇ। ਨਹੀਂ ਕੋਈ ਇਹ ਹੈਗਾ ਆ ਬਲਾਕ B। ਡੁੱਲਾ ਵਾ ਨਾ ਹੁਣ ਆਪਾਂ C ਬਲਾਕ ਚੱਲੇ ਆ। ਮੈਂ ਤੁਹਾਨੂੰ ਨੰਬਰ ਸੈਂਡ ਕਰਦਾ ਤੇ ਰਾਤੀ ਕਹਿੰਦੇ ਗੇੜੀਆਂ ਉਹਨਾਂ ਨਾਲ ਗੱਲ ਕਰ ਲਓ ਮਾੜੀ ਜੰਡਿਆਲੇ ਵਾਲੀ ਮੈਂ ਤੁਹਾਨੂੰ ਪਰ ਹੁਣ ਆਪਾਂ ਬਲਾਕ C ਚੱਲੇ ਆ। ਬਲਾਕ C ਦੇ ਵਿੱਚ ਕੋਈ ਸਵਾਦ ਦੀ ਚੀਜ਼ ਮਿਲਦੀ ਹੈ ਖਾਣ ਨੂੰ। ਹੈ ਨਹੀਂ ਅੱਛਾ they have all this stuff। Yeah.
ਬੋਲੋ ਕੁਛ ਤੁਸੀਂ ਵੀ ਖਾ ਕੇ ਦੇਖੋ ਦੋਵੇਂ ਨੇ ਉਹਦੇ ਮੂੰਹ 'ਚ ਪਾ ਪਹਿਲਾਂ ਚਮਚਾ ਪਿਓ ਤੇ ਅੰਕਲ ਵੇਖ ਗਿਆ ਨਾ ਮੇਰਾ 2500 ਰੁਪਏ ਕਿੰਨਾ ਹੁੰਦਾ 25 ਰੁਪਈਆ ਹੋ ਗਿਆ ਤੁਹਾਡਾ $50 $50 ਦਾ ਨਾਈਟ ਸੂਟ $50 ਦਾ ਤਾਂ ਉੱਥੇ ਵੀ ਨਹੀਂ ਨਾਈਟ ਸੂਟ ਆਹੋ that's so ਮਹਿੰਗਾ this is a shoe store ਠੀਕ ਹੈ, ਆਪਾਂ ਬੋਲਿੰਗ ਖੇਡਣ ਲੱਗੇ ਆ ਬੋਲਿੰਗ ਕਰਨ ਲੱਗੇ ਆ ਤੇ ਇੰਨੀ ਗਰਮੀ ਮੈਂ ਥੱਲੇੋਂ ਗਰਮ ਸੂਟ ਪਾ ਕੇ ਆਈ ਆ ਜਿਹੜਾ ਮੈਂ ਇੰਨੇ ਦਿਨ ਦਾ ਪਾਇਆ ਨਹੀਂ ਇਸ ਕਰਕੇ ਆਪਾਂ ਬਿਮਾਰ ਹੋਏ ਸੀਗੇ ਹੁਣ ਆਪਾਂ ਬਿਮਾਰ ਹੋ ਗਏ ਆ ਤੇ ਆਪਾਂ ਗਰਮ ਸੂਟ ਪਾਇਆ ਤੇ ਮੈਨੂੰ ਇੰਨੀ ਗਰਮੀ ਲੱਗਣ ਦੀ ਮੈਨੂੰ ਲੱਗਾ ਮੈਂ ਡਿੱਗ ਜਾਣਾ ਹੁਣ ਮੈਂ ਪਾਣੀ ਕਿਆ ਗੁਰਦੇਵ ਪਾਣੀ ਨਾਲ ਕਿਉਂ ਲੱਗਿਆ ਆਪਾਂ ਬੋਲਿੰਗ ਕਰਨ ਲੱਗੇ ਆ ਕੋਈ ਨਹੀਂ ਨਹੀਂ ਵੀਡੀਓ ਚੱਲਦਾ ਸ਼ਟ ਅਪ ਇੱਥੇ ਖਲੋ ਇੱਥੇ ਖਲੋ ਹੈਲੋ ਹਾਂਜੀ ਮਾਸੜ ਜੀ ਕਿੱਥੇ You guys ਮੈਨੂੰ 1% ਵੀ ਭੁੱਖ ਨਹੀਂ ਹੈਗੀ ਤੇ ਬਸ ਓ ਵਾਓ ਆ ਵਧੀਆ ਜੀ ਜੀ ਓ ਵਾਓ ਆ ਸ਼ਾਇਦ ਵਧੀਆ ਸਤਿ ਸ਼੍ਰੀ ਅਕਾਲ ਨਾਓ ਹੈਗੀਆਂ ਯਾ ਹਾਂ ਉੱਥੇ ਹੈਗੀਆਂ ਹਾਂ 300 ਦੀ ਬੋਤਲ ਹੋਣੀ ਉਹ ਚ 50 ਦਾ ਪਾਣੀ ਹੈਗਾ ਥੈਂਕ ਯੂ ਫੋਟੋ ਖਿੱਚ ਲੈਣ ਨਿਕਲੀ ਦਿਖਾਉਂਗਾ ਭਰਾ ਇੰਨੀ ਬੋਲ ਪਾਣੀ ਪੀਤਾ ਮੇਰੀ ਗੱਲ ਹੋ ਗਈ ਹਾਂ 350 ਦਾ ਪਾਣੀ ਪੀਤਾ ਬੜਾ ਪਾਣੀ ਆ ਜਾਮ ਬੜਾ ਗੰਦਾ ਏਰੀਆ ਦਾ ਲਾਈਟਾਂ ਹੋਣਾ ਅੱਗੇ ਸਵਾਰੀਆਂ ਲੈ ਆਉਂਦੀਆਂ ਪੈਸੇ ਪੂਰੇ ਪੈਸੇ ਪੂਰੇ ਕਰ ਲੈਂਦੇ ਇਹ ਨੋ ਇੱਕ ਬਹੁਤ ਫੋਟੋਆਂ ਚਾਹੁੰਦੇ ਮਤਲਬ ਲਾਈਟ ਹੈਗੀ ਨਾ ਨਹੀਂ ਹੋਤਾ ਹੈ ਅਸੀਂ ਹੁਣੇ ਆਪਣੇ ਸ਼ਹਿਰ ਪਹੁੰਚੇ ਤੇ ਮੇਰੇ ਸਾਹ 'ਚ ਸਾਹ ਆ ਮੈਨੂੰ ਉੱਥੇ ਤੁਰਨ ਲੱਗਿਆ ਡਰਾਤਾ ਕਿ ਰਾਜ 'ਚ ਬੰਦੇ ਪੈ ਜਾਂਦੇ ਹੁੰਦੇ ਆ ਵਿਚ ਇਜ਼ ਟਰੂ ਪਰ ਮੈਨੂੰ ਇੰਨਾ ਡਰ ਲੱਗਿਆ ਜਿੰਨਾ ਟਾਈਮ ਰੋਡ ਖਾਲੀ ਸੀ ਕਿਤੇ ਕੋਈ ਵੀ ਨਹੀਂ ਹੈਗਾ ਮੈਨੂੰ ਇੰਨਾ ਡਰ ਲੱਗਣ ਡਿਆ ਹੈਗਾ ਹੁਣ ਆਪਾਂ ਸ਼ਹਿਰ ਪਹੁੰਚ ਗਏ ਪਹੁੰਚ ਗਏ ਆਪਾਂ ਸ਼ਹਿਰ ਆਪਣੇ ਬਸ ਤੇਲ ਪਾਉਂਦੇ ਜਸ਼ਨ ਦੀ ਗੱਡੀ 'ਚ ਪਰ ਮੈਨੂੰ ਬਹੁਤ ਡਰ ਲੱਗਿਆ ਹਾਂਜੀ ਹਾਂਜੀ ਇੱਥੇ ਆਪਣੇ ਸੋ ਇੰਨੀ ਰਾਤ ਆਪਾਂ ਕਦੀ ਵਾਪਸ ਨਹੀਂ ਆਇਆ ਕਰਨਾ ਹੁਣ ਅਸੀਂ ਬਹੁਤ ਹੀ ਲੰਬੇ ਦਿਨ ਤੋਂ ਬਾਅਦ ਘਰੇ ਪਹੁੰਚ ਗਏ ਆ ਇਹ ਕਮਰੇ ਦਾ ਹਾਲ ਲਿਟਰਲੀ ਹਰ ਰੋਜ਼ ਇਹੀ ਹੁੰਦਾ ਆ ਕਿਉਂਕਿ ਬਾਰੀ 'ਚ ਇਨਫ ਸਪੇਸ ਨਹੀਂ ਹੈਗੀ ਕਿ ਆਪਾਂ ਸਾਰੇ ਕੱਪੜੇ ਬਾਹਰ ਰੱਖ ਸਕੀਏ ਫਿਰ ਜਦੋਂ ਆਪਾਂ ਸਵੇਰੇ ਕੱਪੜੇ ਪਿਕ ਕਰਦੇ ਆ ਉਦੋਂ ਇਹ ਹੋ ਜਾਂਦਾ ਹੈ ਪਰ ਹੁਣ ਮੈਂ ਕਰੂੰਗੀ ਥੋੜੀ ਜਿਹੀ ਕਲੀਨ ਅਪ ਥੋੜੀ ਜਿਹੀ ਐਡੀਟਿੰਗ
ਨਹੀਂ ਐਡੀਟਿੰਗ ਬਹੁਤ ਜ਼ਿਆਦਾ ਕਰੂੰਗੀ। ਹਾਲੇ 10 ਵਜੇ ਆ, ਸੋ ਮੈਂ ਐਡੀਟਿੰਗ ਕਰਕੇ ਸਵੇਰ ਤੱਕ ਇੱਕ ਵਲੌਗ ਪਾਉਣਾ ਆ ਤੇ ਬਸ ਫਿਰ ਮੈਂ ਸੋ ਜਾਣਾ। ਫਿਰ ਸਵੇਰੇ ਆਪਾਂ ਇੱਕ ਵਿਆਹ ਤੇ ਜਾਣਾ ਆ, ਬਾਕੀ ਦਾ ਕੱਲ ਦੇਖਾਂਗੇ। ਹੈਵ ਅ ਗੁੱਡ ਨਾਈਟ ਔਰ ਗੁੱਡ ਮਾਰਨਿੰਗ ਜਿੱਥੇ ਵੀ ਤੁਸੀਂ ਹੋ। ਥੈਂਕ ਯੂ ਫॉर ਵਾਚਿੰਗ। ਪਲੀਜ਼ ਲਾਈਕ ਕਰਿਓ ਵਲੌਗ ਨੂੰ, ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਿਆ ਤੇ ਬਾਕੀ ਆਪਾਂ ਕੱਲ ਮਿਲਦੇ ਹਾਂ। ਬਾਏ।